ਗਾਜਰ ਬੀਜੀ ਸੀਗੀ ਤੇ ਕੁਝ ਅਸੀਂ ਪਿਕਲ ਪਾਇਆ ਤੇ ਕੁਝ ਦਾ ਅਸੀਂ ਸੌਸ ਬਣਾਇਆ ਅੱਜ ਦਾ ਟੇਸਟ ਤੁਹਾਨੂੰ ਗਾਇ ਕਰਾਂਦੇ ਆ ਬਹੁਤ ਵਧੀਆ ਟੇਸਟ ਆ ਤੁਹਾਨੂੰ ਐ ਲੱਗੇ ਅਰੀਜਨਲ ਟਮਾਟੋ ਕੇ ਚੱਟ ਹੈ ਯੂਜ਼ ਕਰਦੇ ਆ ਠੀਕ ਹੈ ਕੋਈ ਵਾਟਰ ਆਪਣਾ ਵੇਸਟ ਨਹੀਂ ਹੈ ਆ ਵਾਟਰ ਐਕਸਟਰਾ ਹੈ ਤਾਂ ਆ ਰਿਵਰ ਵਾਟਰ ਆ ਰਿਜ਼ਰਵਾਇਰ ਹੈ ਆਪਣਾ ਜਿਸ ਚ ਆਪਾਂ ਬੋਟਿੰਗ ਤੇ ਕਯਾਕਿੰਗ ਕਰਾ ਰਹੇ ਹਾਂ ਠੀਕ ਹੈ ਜੀ ਆ ਬੋਟਿੰਗ ਆਪਾਂ ਕਯਾਕਿੰਗ ਕਰਾਨੇ ਆ ਰਿਵਰ ਵਾਟਰ ਹੈ ਸਾਰਾ ਆ ਆਪਣਾ ਗਰਾਊਂਡ ਵਾਟਰ ਐਕਸਟਰਾ ਵਾਟਰ ਇਹ ਚ ਆਪਾਂ ਰੀਫਿਲ ਕਰ ਲਾਂਗੇ ਠੀਕ ਹੈ ਜੀ ਅਗਰ ਇਹਨੂੰ ਆਪਾਂ ਖੇਤ ਲਾਣਾ ਤਾਂ ਗ੍ਰੈਵਿਟੀ ਅਸਿਸਟਡ ਇਰੀਗੇਸ਼ਨ ਸਿਸਟਮ ਹੈ ਠੀਕ ਹੈ ਜੀ ਕਿਉਂਕਿ ਪੂਰੇ ਖੇਤ ਤੋਂ 2 ਫੀਟ ਉੱਤੇ ਆਪਾਂ ਵਾਲ ਖੋਲਾਂ स्वागत है सारे का अज की वीडियो चे अज आ रहे आप जैनी फार्म मैं गुरिंदर हले मुछू नू चक्का मलोटो मुछू आ गए जी मुछू आ गए तो सैकंडली एक चीज़ होर सी जिहड़े आ वीडियो देख रहे हैं मतलब अपने जानकार जिहड़े इत्थे रहिंदे आ जां खास करके पंजाब तो रहिंदे आ इस तों पहलां भी मैं एक वीडियो बनाई सी जैनी फार्म से जे तुसीं फैमिली नाल जाना है जां वैसे पूल इंजॉय करना है जां कोई पूल पार्टी करनी है जां ईवनिंग कोई पार्टी करनी है ना उत्थे वधिया स्टेशन बणिया तुहानूं दिखावांगे वीडियो च अग्गे जाके तां तुसीं जा सकदे हो क्योंकि अपने बठिंडे जां अपने नेड़े तेड़े बठिंडे ते कोई वधिया पूल है नहीं ते इह बहुत वधिया लोकेशन बणी हुई है तुहानूं दिखाउणे अग्गे जाके जिन्हां ने पहले वीडियो नहीं देखी अज्ज दी वीडियो जरूर देखियो की लोकेशन है की उहनां दा सारा रहूगा टाम टाम उह आपां उत्थे जाके दस्सांगे सैकंडली जिहड़े ग्रुप जो वीडियो देख रहे हैं भाई अपना नाम दस दिया करो पहला जी आप राइड पाने होंने नाम दे दिया करो क्योंकि देखो ना आए थे आने भी चार पाँच ना तो सके पर आने भी वो सारे अपने की कहें अपने ऑफिस वाले ही सके उन्होंने दो तीन तो चलो मुकर गए तो सैकंडली बाकी रात मैसेज आए दो तीन जने भाइयों के भी कहते भाई अच्छा जाना भाई ना दे दिया करो पहला बिना ना दिते पता नहीं लगता जे ना दे दोगे तो क्लीयर हो जूगा भी कौन कौन आ रहा है ना हम कल तुम ना दिते नहीं तो मैं पता नहीं तुम्हें जाना है फिर मैं तो कला अं दो जने रह गए या तीन रह गए असं फिर गड्डी प्लैन कर लिया चलो कल मोटरसाइकिल से है ना हौली हौली गड्डी जा उड़ा कि टाइम हो गया कोई गड्डी से भी गए थे आप करके बस इन गल्ला बाकी चक रहे आप मुछू न फुल देखो किन्ने सोहने लग रहे बाहर किथे जाना भाई सवारी एक और घट गई भाई किथे जाना सवारी एक और घट गई केड़ी सवारी भाई चल क्यों भाई हां भाई ए की भाई जान ना पहचान बाबू जी खाने का दे दा खाने को तो छत्र है भाई दे दा हां भाई किधर ने चलो नहाणू लईए तू भरावा तू का ਟਿਕਨਿਕ ਚੱਲਣਾ ਮੈਂ ਤੇ ਜਿੰਨਾ ਜੁਨਾ ਕਾ ਸੀ ਤੂੰ ਨਿੱਕੇ ਨੂੰ ਕਰਾ ਬਾ ਕੇ ਆਉਣੀਆਂ ਸੀ ਫੋਟੋ ਵੀ ਕਰਾਉਂਗਾ ਮੈਂ ਸੱਤ ਤੇ ਬਹਿ ਜਾਣਾ ਕੁੱਤੇ ਬਹਿ ਜਾ ਮੁੱਚੂ ਆ ਦੇਖੋ ਆਪਾਂ ਤਾਂ ਨਿੱਕੇ ਬਾ ਕੇ ਆਏ ਆ ਕੁੱਤੇ ਬਹਿ ਕੇ ਜਾ ਮੁੱਚੂ ਅੱਜ ਮੁੱਚੂ ਇੱਥੇ ਲਾਉਂ ਕਿੱਥੇ ਚੱਲਣਾ ਹਾਂ ਚੱਲ ਸਵਾਰੀ ਕਿਹੜੀ ਘਟ ਗਈ ਵੈਸੇ ਲੈ ਵੀ ਕਿੱਥੇ ਉਹਦਾ ਮੈਚ ਸੀਗਾ ਅੱਜ ਓਹੋ ਕੱਲ ਨਹੀਂ ਪਤਾ ਸੀ ਉਹਨੂੰ ਚੱਲ ਠੀਕ ਆ ਚੱਲ ਚੰਗਾ ਪੁੱਛੋ ਬਾਏ ਆਉਂਦੇ ਹੋਏ ਮਿਲਦੇ ਆ ਇੱਥੇ ओके ओके बाय इतों रह गया अपना 5 किलोमीटर तो यह हैगा अबोहर से फाजिलका रोड से जैनी फार्म जिन्होंने वैसे तो पहली वीडियो देखी है उन्होंने तो पता होगा जो कोई नवी वीडियो देख रहा है तो दस दें मुझू कितने जो पैंता है पाला पाला चलो मुकदी जी गल ये भी जैनी नैचुरल फार्म तुम गूगल गूगल पे पा लो गूगल पे भी पा सकते हो अजकल यूज गूगल मैप से पा लेना है तो तुम्हें लोकेशन मिल जूगी रोड तो जोड़ा अबोहर फाजिलका रोड है ना वो सेंटर जे पैंता है ये तो बाद हाँ सड़क तो बस 4-5 किलोमीटर अंदर जी आना तो रोड तो ही थोड़ा मिल जूगा तो बोर्डिंग भी लगी हुई है जैनी फार्म की बाकी हम तुम वीडियो चके जाए तो जाके दिखाने की कुछ है हाँ आ लिखा हुआ बोर्ड लगे जैनी नैचुरल फार्म इतों राइड मैं तारा मोटा कि हवेली ਜਿੰਨਾ ਤੈਨੂੰ ਦੇਖ ਰਿਹਾ ਨਜ਼ਰ ਜਾ ਰਹੀ ਹੈ ਸਾਰੇ ਖੇਤ ਇਹਨਾਂ ਦੇ ਆਪਣੇ
ਇਹ ਸਾਰੇ ਨੇ ਇੱਥੇ ਉਹ ਕਰਦੇ ਆ ਔਰਗੈਨਿਕ ਖੇਤੀ ਕਰਦੇ ਆ ਆਪਣੇ ਕਣਕ ਔਰਗੈਨਿਕ ਮੰਨ ਲਓ ਹਲਦੀ ਹੁਲਦੀ ਵੀ ਲਾਉਂਦੇ ਆ ਉਹ ਵੀ ਔਰਗੈਨਿਕ शरबत भी बनाया ਹੁਣ ਰੋਜ਼ ਦਾ ਵੀ ਸੀਜ਼ਨ ਇਸ ਵਾਰ ਵਧੀਆ ਸੀ ਆਪਾਂ ਇੱਕ ਏਕੜ ਰੋਜ਼ ਲਾਇਆ ਤੇ ਵੈਸੇ ਤਾਂ ਆਪਣਾ ਸਾਰਾ ਰੋਜ਼ ਟੋਨਰ ਹੀ ਬਣਦਾ ਸਾਰਾ ਪ੍ਰੀਮੀਅਮ ਪ੍ਰੋਡਕਟ ਹੈ ਸੇਲਡ ਆਊਟ ਹੀ ਰਹਿੰਦਾ ਪਰ ਆਪਾਂ ਥੋੜ੍ਹਾ ਐਕਸਟਰਾ ਐਕਸਟਰਾ ਸੀਗਾ ਆਪਾਂ ਰੋਜ਼ ਸ਼ਰਬਤ ਵੀ ਹੈ ਆਹ ਤੁਸੀਂ ਟਰਾਈ ਕਰਿਓ ਬੜਾ ਪ੍ਰੀਮੀਅਮ ਹੈ ਅਸੀਂ ਕਈ ਸਾਲਾਂ 'ਚ ਹੀ ਬਣਾਉਂਦੇ ਹਾਂ ਅਤੇ ਆਪਣਾ ਰੋਜ਼ ਸ਼ਰਬਤ ਅਸੀਂ ਬਣਾਉਂਦੇ ਹਾਂ ਆਹ ਰੋਜ਼ ਟੋਨਰ ਤਾਂ ਆਪਣਾ ਔਨਲਾਈਨ ਜਾਂਦਾ ਹੈ ਆਹ ਤੁਹਾਨੂੰ ਟਰਾਈ ਆਹ ਕੀ ਹੈ ਆਪਣਾ ਵਨ ਆਫ ਦਾ ਓਨਲੀ ਫਰਮਸ ਹੈ ਜਿਹੜੇ ਆਪਾਂ ਫਰੈਸ਼ ਰੋਜ਼ ਪੈਟਲ ਨੂੰ ਪਲੱਕ ਕਰਕੇ ਜਿਵੇਂ 8 o'clock ਅਤੇ ਸਵੇਰੇ 10 o'clock ਤੋਂ ਪਹਿਲਾਂ ਆਪਾਂ ਇਹਨੂੰ ਡਿਸਟਿਲੇਸ਼ਨ ਲਈ ਪਾ ਦਿੰਦੇ ਹਾਂ ਨਹੀਂ ਤਾਂ ਕੋਈ ਵੀ ਕੰਪਨੀ ਇੰਡੀਆ 'ਚ ਹੈ ਉਹ ਫਰੈਸ਼ ਪੈਟਲ ਤੋਂ ਨਹੀਂ ਬਣਾਉਂਦੀ ਜਾਂ ਤਾਂ ਐਸੈਂਸ ਤੋਂ ਬਣਾਉਂਦੀ ਹੈ 90% ਤਾਂ 10% ਜਿਹੜੀ ਪੈਟਲ ਤੋਂ ਬਣਾਉਂਦੀ ਵੀ ਹੈ ਉਹ ਵੀ ਡਰਾਈਡ ਪੈਟਲਸ ਹੁੰਦੇ ਆ ਆਪਣੇ ਕਿ ਫਰੈਸ਼ ਪੈਟਲ ਤੋਂ ਕਰਕੇ ਆਪਾਂ ਮੇਰੀ ਸਪੈਸ਼ਲ ਮਸ਼ੀਨ ਲਾਈ ਆ ਆਪਸੀ ਹਾਂਜੀ ਹਨੀ ਤਾਂ ਬੰਦ ਕਰਤਾ ਜੀ ਅਸੀਂ ਉਹ ਕੋਈ ਹੋਰ ਬੰਦਾ ਸਾਡੇ ਨਾਲ ਹੈਲਪ ਕਰਦਾ ਸੀ ਉਹਦੇ ਕੋਈ ਕੰਮ ਆ ਗਿਆ ਅਤੇ ਅਸੀਂ ਖੁਦ ਮੈਨੇਜ ਨਹੀਂ ਕਰ ਸਕਦੇ ਉਹ ਅਸੀਂ ਜ਼ਿਆਦਾ ਕੀ ਇੱਕ ਤਾਂ ਓਇਲਸ ਹੈ ਜਿਹੜੇ ਆਪਣੇ ਓਇਲਸ ਦੀ ਅਸੀਂ ਸਪੈਸ਼ਲ ਮਸ਼ੀਨ ਲਾਈ ਹੈ ਹੁਣ ਅਸੀਂ ਚੰਡੀਗੜ੍ਹ ਤੋਂ ਇੱਕ ਨਵੀਂ ਮਸ਼ੀਨ ਲਿੱਤੀ ਹੈ ਹਾਈਡਰੋਸੋਲ ਦੀ ਅਸੀਂ ਓਇਲ 'ਚ ਇਨਕਰੀਜ਼ ਕਰ ਰਹੇ ਇੱਕ ਅਸੀਂ ਪਾਊਡਰ ਜਾ ਰਹੇ ਹਾਂ ਜਿਵੇਂ ਹਾਰ ਸ਼ਿੰਗਾਰ ਇੱਕ ਸਾਡਾ ਤ੍ਰਿਫਲਾ ਵੀ ਹੈ ਹਾਂ ਮਧੂਨਾਸ਼ਨੀ ਆ ਗਈ ਸ਼ੂਗਰ ਲਈ ਹਾਰ ਸ਼ਿੰਗਾਰ ਦਰਦ ਲਈ ਜੋੜਾਂ ਦੇ ਦਰਦ ਲਈ ਆਹ ਸਾਡਾ ਹੁਣ ਅਸੀਂ ਨਵਾਂ ਲਾਂਚ ਕੀਤਾ ਹੈ ਆਹ ਸਾਰਾ ਵੀ ਆ ਵੀ ਵਿਕ ਗਿਆ ਆਹ ਹੈ ਕਿ ਤੁਹਾਡੇ ਸਾਰੇ ਐਮਾਜ਼ਨ ਤੇ ਵੀ ਉਹ ਲੇਡੀਜ਼ ਅੱਜ ਕੱਲ੍ਹ ਫੇਸ ਪੈਕ ਨਹੀਂ ਆਉਂਦੀ ਬਨਾਨਾ ਫੇਸ ਪੈਕ ਪਿੰਕ ਔਰੇਂਜ ਫੇਸ ਪੈਕ ਉਹ ਸੇਮ ਆਈ ਚੀਜ਼ ਹੈ ਬਸ ਆ ਪਾਊਡਰ ਫਾਰਮ ਚ ਉਹ ਪੈਕ ਦੇ ਫਾਰਮ ਚ ਰਹਿੰਦਾ ਹੈ ਉਹ ਵੀ ਅਸੀਂ ਅਗਲੇ ਟਾਈਮ ਚ ਆਪਾਂ ਕਰ ਦਾਂਗੇ ਪਰ ਇਸ ਸਾਲ ਅਸੀਂ ਕੁਝ ਬੋਟਲਸ ਬਣਾ ਕੇ ਆਪਣੇ ਜਿਹੜੇ ਪ੍ਰੀਮੀਅਮ ਕਸਟਮਰ ਨੂੰ ਟ੍ਰਾਈ ਫੇਸ ਮਾਸਕ ਕਹਿੰਦੇ ਜੀ ਫੇਸ ਮਾਸਕ ਹਾਂ ਉਹ ਚੀਜ਼ ਹੋ ਗਈ ਬਹੁਤ ਵਧੀਆ ਰਿਜ਼ਲਟ ਹੈ ਥੋੜਾ ਪਾਣੀ ਲੈ ਕੇ ਫੇਸ ਪਾਣੀ ਲਾ ਕੇ ਹਾਂ ਉਹ ਲਗਾ ਲਓ ਇਹ ਤਾਂ ਬਹੁਤ ਵਧੀਆ ਰਿਜ਼ਲਟ ਹੈ ਆ ਜੀ ਅਸੀਂ ਬਣਾਈਏ ਸੌਸ ਖੁਦ ਦੀ ਅੱਜ ਜੀ ਟ੍ਰਾਈ ਕਰਿਓ ਕਿਉਂਕਿ ਅਸੀਂ ਨਾ ਇੱਕ ਯੂਨਿਟ ਤੇ ਗਏ ਸੌਸ ਬਣਦੀ ਸੀ ਉੱਤੇ ਅਸੀਂ ਵੇਖੀ ਤੇ ਮੈਡਮ ਜੀ ਨੂੰ ਤਾਂ ਇੰਨੀ ਗੰਦੀ ਲੱਗੀ ਕਿ ਆਹ ਸੌਸ ਨਾ ਮੈਂ ਖਾਣੀ ਨਾ ਬੱਚਿਆਂ ਨੂੰ ਖਵਾਉਣੀ ਤੇ ਆਪਣੇ ਹੁਣ ਸਕੂਲ ਕਿਡ ਜਾਂਦੇ ਇੱਥੇ ਵਿਜ਼ਿਟ ਕਰਨ ਨੂੰ ਤਾਂ ਉਹਨਾਂ ਲਈ ਅਸੀਂ ਫਿਰ ਸਪੈਸ਼ਲੀ ਕੈਰਟ ਦੀ ਸੌਸ ਬਣਾਈ ਹੈ ਅਸੀਂ ਅੱਧਾ ਏਕੜ ਗਾਜਰ ਬੀਜੀ ਸੀਗੀ ਤੇ ਕੁਛ ਅਸੀਂ ਪਿਕਲ ਪਾਇਆ ਤੇ ਕੁਛ ਦਾ ਅਸੀਂ ਸੌਸ ਬਣਾਇਆ ਅੱਜ ਦਾ ਟੇਸਟ ਤੁਹਾਨੂੰ ਟਰਾਈ ਕਰਾਉਂਦੇ ਹਾਂ ਬਹੁਤ ਵਧੀਆ ਟੇਸਟ ਹੈ ਤੁਹਾਨੂੰ ਐਂ ਲੱਗੇ ਓਰੀਜਨਲ ਟਮਾਟੋ ਕੇ ਚੱਟ ਹੈ ਐਮਾਜ਼ਨ ਤੇ ਕਿਹੜੇ ਕਿਹੜੇ ਲਿਸਟਡ ਹੈ ਕਿਸੇ ਨੇ ਵੀ ਟਰਾਈ ਕਰਨਾ ਹੋਵੇ ਤੁਸੀਂ ਐਮਾਜ਼ਾਨ ਤੋਂ ਪਰਚੇਜ਼ ਕਰ ਸਕਦੇ ਹੋ ਲਿੰਕ ਮੈਂ ਥੱਲੇ ਇੱਥੇ ਦੇ ਦਾਂਗਾ ਤੁਸੀਂ ਕਲਿੱਕ ਕਰਕੇ ਜਾਂ ਆਰਡਰ ਕਰਨਾ ਕੁਛ ਵੀ ਆਰਡਰ ਕਰ ਸਕਦੇ ਹੋ ਬਾਕੀ ਵਿਜ਼ਿਟ ਕਰਨਾ ਉਹ ਆਪਾਂ ਤੁਹਾਨੂੰ ਇੱਕ ਵਾਰੀ ਸਾਰਾ ਇੱਥੇ ਦਿਖਾਵਾਂਗੇ ਪਹਿਲਾਂ ਵੀ ਮੈਂ ਵੀਡੀਓ 'ਚ ਦਿਖਾਇਆ ਹੋਇਆ ਅਤੇ ਆਈਆਂ ਵੀ ਸੀ ਕਈ ਫੈਮਲੀਜ਼ ਆਈਆਂ ਸੀ ਮੈਨੂੰ ਪੁੱਛਿਆ ਕਈ ਜਣਿਆਂ ਨੇ ਕਿਉਂਕਿ ਬਠਿੰਡੇ ਦੇ ਨੇੜੇ ਤੇੜੇ ਕੁਛ ਹੈ ਨਹੀਂ ਕੁਛ ਹੀ ਹੈ ਨਹੀਂ ਹਨਾ ਅੰਦਰ ਵੀ ਜਾਓਗੇ ਤੁਸੀਂ ਦੇਖੋਗੇ ਅਸੀਂ ਕਾਫੀ ਚੇਂਜਸ ਕਰੇ ਆ ਠੀਕ ਹੈ ਜੀ ਅਸੀਂ ਹੁਣ ਇੱਕ ਮੰਥ ਪੂਰਾ ਇੰਡੀਆ ਦਾ ਟੂਰ ਕਰਕੇ ਆਏ ਆ ਠੀਕ ਹੈ ਆਪਣੇ ਵਰਗੇ ਫਾਰਮ ਟੂਰਿਜ਼ਮ ਇੰਡੀਆ ਕਿਹੜੇ ਹੈਗੇ ਆ ਕਿਵੇਂ ਆਪਰੇਟ ਕਰ ਰਹੇ ਮੈਂ ਖੁਦ ਨਿਊਜ਼ੀਲੈਂਡ ਰਿਹਾ 3-4 ਸਾਲ ਨਿਊਜ਼ੀਲੈਂਡ ਦਾ ਫਾਰਮ ਟੂਰਿਜ਼ਮ ਲਈ ਫੇਮਸ ਹੈਗਾ ਠੀਕ ਹੈ ਜੀ ਤੇ ਉਹਦੇ ਹਿਸਾਬ ਨਾਲ ਤੁਸੀਂ ਹੁਣ ਵੇਖ ਕੇ ਆਓ ਤੁਹਾਨੂੰ ਡਿਫਰੈਂਸ ਲੱਗੇਗਾ ਵੀ ਆਪਣਾ ਜਿਹੜਾ ਇੱਕ ਫਾਰਮ ਤੇ ਕਿਉਂਕਿ ਅਸੀਂ ਲਾਸਟ ਈਅਰ ਹੀ ਆਏ ਸੀ ਮੈਂ ਲਾਸਟ ਈਅਰ ਆਏ ਸੀ ਨਾ ਲਾਸਟ ਈਅਰ ਹੀ ਆਏ ਸੀ ਹਾਂ ਲਾਸਟ ਈਅਰ ਆਏ ਸੀਗੇ ਅਸੀਂ ਹਾਂ ਲਾਸਟ ਈਅਰ ਆਏ ਸੀ ਬਠਿੰਡੇ ਤੋਂ ਨੀਅਰ ਬਾਈ ਜਿਹਨੇ ਵੀ ਆਉਣਾ ਆਹ ਨੰਬਰ ਤੇ ਕਾਲ ਕਰਕੇ ਤੁਸੀਂ ਆ ਸਕਦੇ ਹੋ
ਤੇ ਬਾਕੀ ਜੇ ਕਿਸੇ ਨੇ ਕੋਈ ਸਮਾਨ ਲੈ ਕੇ ਜਾਣਾ ਔਰਗੈਨਿਕ ਵਧੀਆ ਤੇ ਫੂਡ ਵੀ ਸਾਰਾ ਆਪਣਾ ਇੱਥੋਂ ਦਾ ਜਿੰਨਾ ਵੀ ਹੋਊਗਾ ਸਾਰਾ ਔਰਗੈਨਿਕ ਹੀ ਫੂਡ ਹੁੰਦਾ ਹੈ ਨਾ ਸਾਰਾ ਫੂਡ ਫਾਰਮ ਤੇ ਜਿਹੜਾ ਬੰਦੇ ਸਪੈਸ਼ਲ ਗੈਸਟ ਆਉਂਦੇ ਤਾਂ ਵੀ ਕੁਝ ਕਿਹਦਾ ਸਾਰਾ ਫਾਰਮ ਦਾ ਔਰਗੈਨਿਕ ਹਾਂ ਜੀ ਜੀ ਟੇਸਟ ਦਾ ਡਿਫਰੈਂਸ ਹਾਂਜੀ ਜੈਗਰੀਨ ਜਿਹੜਾ ਵੀ ਤੁਹਾਡੀ ਹੋਮਿੰਗ ਬਿਲਕੁਲ ਅਗਰ ਤੁਹਾਨੂੰ ਬਾਕੀ ਆਹ ਕੁਝ ਐਂਟਰਸ ਹੈ ਬਈ ਇੱਥੋਂ ਦੀ ਬਹੁਤ ਵਧੀਆ ਬਣਿਆ ਹੋਇਆ ਇੱਧਰ ਵਧੀਆ ਘਾਹ ਘੂ ਲੱਗਿਆ ਹੋਇਆ ਤੇ ਇੱਧਰ ਸਿਟਿੰਗ ਹੈਗੀ ਹੈ ਬੈਠਣ ਨੂੰ ਤੇ ਇੱਧਰ ਇਹਨਾਂ ਦੇ ਰੂਮ ਵੀ ਹੈਗੇ ਆ ਜੇ ਤੁਸੀਂ ਫੈਮਿਲੀ ਨਾਲ ਸਟੇ ਕਰਨਾ ਜਾਂ ਮਤਲਬ ਫਰੈਂਡਸ ਨੂੰ ਵੀ ਸਟੇ ਕਰਨਾ ਤੁਸੀਂ ਸਟੇ ਵੀ ਕਰ ਸਕਦੇ ਹੋ ਇਹਨਾਂ ਦੇ ਰੂਮਸ ਵਗੈਰਾ ਬਣੇ ਹੋਏ ਆ ਅਤੇ ਬਾਕੀ ਹੁਣ ਇਹਨਾਂ ਨੇ ਕਾਫੀ ਕੁਝ ਚੇਂਜ ਕਰਤਾ ਪਿਛਲੇ ਸਾਲ ਨਾਲੋਂ ਆਏ ਨਾਲੋਂ ਵੀ ਆਈਟਮਸ ਵੀ ਕਾਫੀ ਲਏ ਹੈ ਨਾ ਸੇਲ ਵਾਸਤੇ ਨਵੀਆਂ ਨਵੀਆਂ ਆਈਟਮ ਲਏ ਆਹ ਤੁਸੀਂ ਹੁਣ ਪਿੱਛੇ ਦੇਖ ਹੀ ਲਿਆ ਵੀ ਕੀ ਆਈਟਮਸ ਹੈ ਕੀ ਸੀਗਾ ਸਕੂਲ ਹਾਂ ਜਿਵੇਂ ਆ ਹਾਂ ਰੂਮਸ ਵਗੈਰਾ ਬਣੇ ਹੋਏ ਰੂਮ ਦਾ ਕੀ ਬਾਕੀ ਆਹ ਇੱਧਰ ਇਹਨਾਂ ਦੇ ਜਾਨਵਰ ਵਗੈਰਾ ਰੱਖੇ ਹੋਏ ਆ ਕੁੱਤੇ ਬਿੱਲੇ ਚਲੋ ਬਈ ਜਾਨਵਰ ਤਾਂ ਮੁੱਛ ਮੈਨੂੰ ਕੋਈ ਦੇਖ ਨਹੀਂ ਰਿਹਾ ਖਰਗੋਸ਼ ਹੈਗੇ ਆ ਸਟੇ ਦਾ ਆਪਣਾ ਮਾੜਾ ਦੱਸ ਦੋ ਕੀ ਰਹਿੰਦਾ ਵੀ ਚਾਰਜਰ ਜਾਂ ਵਿਦ ਬ੍ਰੇਕਫਾਸਟ ਡਿਨਰ ਜੇ ਕਿਸੇ ਸਟੇ ਕਰਨੀ ਹੋਵੇ ਇਹਦਾ ਆਪਣਾ ਅਪਰੋਕਸੀਮੇਟਲੀ ਜਿਵੇਂ ਗਰੁੱਪ ਅਗਰ ਆਉਂਦਾ ਹੈ ਸਾਡੇ ਕੋਲ ਜਿਵੇਂ ਗਰੁੱਪਸ ਦਾ ਕਾਰਪੋਰੇਟਸ ਦਾ ਜ਼ਿਆਦਾ ਰਹਿੰਦਾ ਹੈ ਅਪਰੋਕਸੀਮੇਟਲੀ 1500 ਤੋਂ ਸਟਾਰਟ ਹੋ ਜਾਂਦਾ ਹੈ ਪਰ ਪਰਸਨ ਪਰ ਪਰਸਨ ਜਿਸ ਡਿਨਰ ਬ੍ਰੇਕਫਾਸਟ ਇਨਕਲੂਡ ਹੁੰਦਾ ਹੈ ਠੀਕ ਹੈ ਜੀ ਤੇ 1500 ਪਰ ਪਰਸਨ ਅਪਰੋਕਸੀਮੇਟਲੀ ਰਹਿੰਦਾ ਫਿਰ ਅਗੇਨ ਡਿਪੈਂਡਿੰਗ ਔਨ ਫੂਡ ਡਿਪੈਂਡਿੰਗ ਔਨ ਐਕਟੀਵਿਟੀਜ਼ ਠੀਕ ਹੈ ਉਹ ਫੂਡ ਔਰ ਇਹਦੇ ਅਲੱਗ ਚਾਰਜਸ ਨਹੀਂ ਰਹਿੰਦੇ ਠੀਕ ਹੈ ਜੀ ਰਹਿੰਦਾ ਠੀਕ ਹੈ ਜੀ ਠੀਕ ਹੈ ਠੀਕ ਹੈ ਆਪਣੇ ਆ ਹੁਣ ਡਾਈਨਿੰਗ ਲਈ ਨਾਈਟ ਸਟੇ ਲਈ ਆਹ ਵੱਡਾ ਆਪਣਾ ਪ੍ਰੋਪਰ ਪੂਲ ਆ ਗਿਆ ਫਰੈਸ਼ ਵਾਟਰ ਪੂਲ ਦੀ ਖਾਸੀਅਤ ਆਪਣੇ ਤੁਹਾਨੂੰ ਪਿਛਲੀ ਵਾਰ ਵੀ ਦੱਸੀ ਹੋਣੀ ਵੀ ਕੋਈ ਆਪਾਂ ਕੈਮੀਕਲ ਨਹੀਂ ਪਾਉਂਦੇ ਸਾਰਾ ਵਾਟਰ ਰੀਯੂਜ਼ ਹੁੰਦਾ ਬਾਕੀ ਬੇਸਿਕਲੀ ਆਪਣੇ ਇੱਥੇ ਸਭ ਤੋਂ ਵੱਡੀ ਚੀਜ਼ ਆ ਉਹ ਸਫਾਈ ਤੇ ਕਲੀਨ ਕਹਿ ਲਓ ਵੀ ਪੂਲ ਆਪਣੇ ਅਸੀਂ ਹੋਰ ਵੀ ਜਗ੍ਹਾ ਤੇ ਗਏ ਆ ਨਾ ਮਤਲਬ ਆਸ ਇੰਨਾ ਸਾਫ ਪੂਲ ਮਿਲਦਾ ਨਹੀਂ ਕਿਤੇ ਕਿਹੜੀ ਚੀਜ਼ ਹੈ ਆਹ ਤਾਂ ਚਲੋ ਆਪਣਾ ਪਰਸਨਲ ਹੈ ਵੈਂਚਰ ਅਸੀਂ ਤਾਂ ਪਰਸਨਲੀ ਓਵਰਸੀ ਕਰ ਰਹੇ ਆ ਆ ਵੀ ਹੈ ਤੇ ਇਹ ਤੇ ਹੁਣ ਡਾਕੂਮੈਂਟਰੀ ਸ਼ੂਟ ਹੋਈ ਹੈ ਯੂਐਨ ਦੀ ਠੀਕ ਹੈ ਜੀ ਨੇਸ਼ਨਸ ਦੇ ਅੰਡਰ ਜਰਮਨੀ ਵਿੱਚ ਬ੍ਰੋਡਕਾਸਟ ਹੋਈ ਹੈ ਠੀਕ ਹੈ ਜੀ ਆਪਣਾ ਸਾਰਾ ਵਾਟਰ ਆਪਾਂ ਰੀਯੂਜ਼ ਕਰਦੇ ਆ ਠੀਕ ਹੈ ਕੋਈ ਵਾਟਰ ਆਪਣਾ ਵੇਸਟ ਨਹੀਂ ਹੈ ਆ ਵਾਟਰ ਐਕਸਟਰਾ ਹੈ ਤਾਂ ਆ ਰਿਵਰ ਵਾਟਰ ਆ ਰਿਜ਼ਰਵੋਇਰ ਹੈ ਆਪਣਾ ਜਿਸ ਤੇ ਆਪਾਂ ਬੋਟਿੰਗ ਤੇ ਕਾਇਕਿੰਗ ਕਰਾ ਰਹੇ ਆ ਠੀਕ ਹੈ ਜੀ ਆ ਬੋਟਿੰਗ ਆਪਾਂ ਕਾਇਕਿੰਗ ਕਰਾਨੇ ਆ ਰਿਵਰ ਵਾਟਰ ਹੈ ਸਾਰਾ ਆ ਆਪਣਾ ਗਰਾਊਂਡ ਵਾਟਰ ਐਕਸਟਰਾ ਵਾਟਰ ਇਹ ਚ ਆਪਾਂ ਰੀਫਿਲ ਕਰ ਲਾਂਗੇ ਠੀਕ ਹੈ ਜੀ ਅਗਰ ਇਹਨੂੰ ਆਪਾਂ ਖੇਤ ਲਾਣਾ ਤਾਂ ਗ੍ਰੈਵਿਟੀ ਅਸਿਸਟਡ ਇਰੀਗੇਸ਼ਨ ਸਿਸਟਮ ਆ ਠੀਕ ਹੈ ਜੀ ਕਿਉਂਕਿ ਪੂਰੇ ਖੇਤ ਤੋਂ 2 ਫੀਟ ਉੱਤੇ ਆਪਾਂ ਵਾਲ ਖੋਲਾਂਗੇ ਗ੍ਰੈਵਿਟੀ ਨਾਲ ਪੂਰੇ ਫੀਲਡ ਵਿੱਚ ਹਾਂ ਪਾਣੀ ਨੂੰ ਵਾਟਰ ਲੱਗਦਾ ਆਪਾਂ ਐਕਸਟਰਾ ਵਾਟਰ ਲਾ ਸਕਦੇ ਹਾਂ ਅਗਰ ਨਹੀਂ ਲਾਣਾ ਤਾਂ ਆਪਾਂ ਉਸ 'ਚ ਰੀਫਿਲ ਕਰ ਸਕਦੇ ਹਾਂ ਠੀਕ ਹੈ ਐਕਸਟਰਾ ਬਹੁਤ ਜ਼ਿਆਦਾ ਵਾਟਰ ਸਾਡੇ ਕੋਲ ਹੋ ਜਾਏ ਤਾਂ ਅਸੀਂ ਉਹਨੂੰ ਵੀ ਫਿਲ ਕਰ ਸਕਦੇ ਹਾਂ ਐਜ਼ ਅ ਐਕਸਟਰਾ ਰਿਜ਼ਰਵੋਇਰ ਉਹ ਛੋਟਾ ਪੂਲ ਹੈ ਪ੍ਰਾਈਵੇਟ ਪਾਰਟੀਜ਼ ਲਈ ਹਾਂਜੀ ਹਾਂ ਉਹ ਛੋਟਾ ਪੂਲ ਆ ਗਿਆ ਮਤਲਬ ਐ ਨਹੀਂ ਹੈ ਕਿ ਇਕੱਲਾ ਟੂਰਿਜ਼ਮ ਕਰਕੇ ਵੇਸਟ ਕਿਉਂਕਿ ਆਪਾਂ ਹੋਲਿਸਟਿਕ ਟੂਰਿਜ਼ਮ 'ਚ ਬਿਲੀਵ ਕਰਦੇ ਹਾਂ ਹਾਂਜੀ ਟੂਰਿਜ਼ਮ ਐ ਨਹੀਂ ਹੋਣਾ ਚਾਹੀਦਾ ਕਿ ਆਪਾਂ ਖਾਣਾ ਬਣਾ ਰਹੇ 200 ਲੋਕਾਂ ਦਾ 40 ਖਲਾਇਆ 60 ਗੇਟ ਤੱਕ ਕੋਈ ਚੀਜ਼ ਵੇਸਟ ਨਹੀਂ ਹੋਣੀ ਚਾਹੀਦੀ ਵੇਸਟ ਨਹੀਂ ਹੋਣੀ ਚਾਹੀਦੀ ਵਾਟਰ ਤਾਂ ਬਹੁਤ ਇੰਪੋਰਟੈਂਟ ਹੈ ਸਪੈਸ਼ਲੀ ਪੰਜਾਬ ਵਿੱਚ ਆਉਣ ਵਾਲੇ ਟਾਈਮ 'ਚ ਕਿਉਂਕਿ ਆਪਾਂ ਵਾਟਰ ਦੀ ਅਹਿਮੀਅਤ ਨਹੀਂ ਸਮਝਦੇ ਹੌਲੀ ਹੌਲੀ ਖਾਲੀ ਹੋ ਰਿਹਾ ਪਾਣੀ ਨੀਚੇ ਜਾ ਰਿਹਾ ਇਸ ਸਾਲ ਅਸੀਂ 40 ਲੱਖ ਰੁਪਏ ਹੋਰ ਸਪੈਂਡ ਕਰੇ ਅਸੀਂ ਇਰੀਗੇਸ਼ਨ ਸਿਸਟਮ ਨੂੰ ਅਪਗ੍ਰੇਡ ਕੀਤਾ ਹੈ ਆਪਣੇ ਠੀਕ ਹੈ ਜੀ ਇੱਥੇ ਸਾਰਾ ਸੈਂਟਰਲ ਕੰਟਰੋਲਿੰਗ ਲਾਤੀ ਅਸੀਂ ਪੂਰੀ ਫੀਲਡ 'ਚ ਆਉਣ ਵਾਲੇ ਟਾਈਮ ਜਿਸ ਹਿਸਾਬ ਨਾਲ ਸਾਨੂੰ ਲੱਗ ਰਿਹਾ ਕਿ ਵਾਟਰ ਦੀ ਸ਼ਾਰਟੇਜ ਹੋਏਗੀ ਸਾਰੀ ਫੀਲਡ ਨੂੰ ਆਪਾਂ ਸੈਂਟਰਲੀ ਕੰਟਰੋਲ ਕਰ ਰਹੇ ਹਾਂ ਠੀਕ ਹੈ ਉਹ ਹੀ ਆਪਾਂ ਫੀਲਡ ਵਿੱਚ ਇਰੀਗੇਸ਼ਨ ਸਭ ਡਿਵਾਈਡ ਕਰਦੇ ਹਾਂ ਸਾਰਾ ਵਾਟਰ ਪਾਈਪਲਾਈਨ ਦੇ ਥਰੂ ਜਾਣਾ ਹੈ ਡ੍ਰਿਪ ਹੈ ਇਨਲਾਈਨ ਲੱਗਣੀ ਹੈ ਜਾਂ ਇਵਨ ਫਰੋ ਲੱਗਣਾ ਹੈ ਠੀਕ ਹੈ ਪਾਈਪਲਾਈਨ ਦੇ ਥਰੂ ਠੀਕ ਹੈ ਸਿਸਟਮ ਇੱਥੇ ਡਿਜ਼ਾਈਨ ਕਰਿਆ ਗਿਆ ਤੇ ਮੇਨ ਜਿਵੇਂ ਮੈਂ ਦੱਸਿਆ ਕਿ ਆਪਾਂ ਕਿਸੇ 'ਚ ਪੂਲ 'ਚ ਕੋਈ ਕੈਮੀਕਲ ਨਹੀਂ ਪਾਉਂਦੇ ਕਿਉਂਕਿ ਆਪਾਂ ਖੇਤ 'ਚ ਹੀ ਆਪਣੇ ਪਾਣੀ ਲਾਉਣਾ ਤਾਂ ਕੈਮੀਕਲ ਨਹੀਂ ਲਾਉਂਦੇ ਐਵਰੀ ਸੈਕਿੰਡ ਥਰਡ ਡੇ ਪਾਣੀ ਖਾਲੀ ਕਰਕੇ ਨਵਾਂ ਫਰੈਸ਼ ਆ ਜਾਂਦਾ ਪਾਣੀ ਜਦ ਹੀ ਕਲੀਨਨੈਸ ਵੀ ਇਹਦੀ ਜ਼ਿਆਦਾ ਰਹਿੰਦੀ ਹੈ ਠੀਕ ਹੈ ਠੀਕ ਨਹੀਂ ਤਾਂ ਅਕਸਰ ਸਿਟੀ 'ਚ ਪੂਲ ਜਾਂ ਉਸ 'ਚ ਕਲੋਰੀਨ ਤੇ ਸ਼ੌਕਿੰਗ ਏਜੰਟਸ ਇੰਨੇ ਹੁੰਦੇ ਆ ਤਾਂ ਬਾਡੀ ਨੂੰ ਵੀ ਹਾਰਮ ਕਰਦੇ ਆ ਤੇ ਲਾਸਟ ਈਅਰ ਵੀ ਕਾਫੀ ਅਸੀਂ ਸੁਣਿਆ ਹਾਂਜੀ ਆਪਣੇ ਤਾਂ ਮੇਨ ਆਹੀ ਹੈ ਕਿ ਆਪਾਂ ਤਾਂ ਐਗਰੀਕਲਚਰ 'ਚ ਯੂਜ਼ ਕਰਨਾ ਤਾਂ ਆਪਾਂ ਫਰੈਸ਼ ਵਾਟਰ ਹੀ ਦਿੰਦੇ ਆ ਨਹੀਂ ਨਹੀਂ ਬਹੁਤ ਵਧੀਆ ਥੱਲੇ ਇੱਕ ਹੋਰ ਐਡ ਕੀਤਾ ਉਸ ਸਿਸਟਮ ਤੁਹਾਨੂੰ ਦਿਖ ਰਿਹਾ ਜਿਹੜਾ ਉਹ ਉੱਪਰ ਪੌਪ ਅਪ ਵਾਲਾ ਹਾਂਜੀ ਉੱਥੇ ਉਹ ਅਸੀਂ ਕੀਤਾ ਕਿ ਸਵਿਮਿੰਗ ਪੂਲ ਦੇ ਬਾਅਦ ਨਹਾਉਣ 'ਚ ਤੁਸੀਂ ਇਹਦੇ ਬਾਅਦ ਉੱਥੇ ਨਹਾਓ ਉਹਦੇ ਥੱਲੇ ਫਰੈਸ਼ ਵਾਟਰ ਵਿੱਚ ਫਰੈਸ਼ ਵਾਟਰ ਫਿਰ ਤੁਸੀਂ ਆਪਣਾ ਚੇਂਜ ਕਰੋ ਠੀਕ ਹੈ ਤੁਹਾਨੂੰ ਐਂ ਵੀ ਲੱਗੇਗਾ ਵੀ ਉਹਦੇ ਨਾਲ ਨਾ ਕਿਉਂਕਿ ਫਰੈਸ਼ ਵਾਟਰ ਨਾਲ ਜਿੰਨੀ ਵੀ ਥਕਾਵਟ ਹੋਏ ਬੰਦੇ ਦੀ ਉਹ ਵੀ ਉਤਰਦੀ ਹੈ ਇਹ ਪੰਜਾਬੀ ਫਾਰਮ ਹਾਊਸ ਦਾ ਕਨਸੈਪਟ ਆ ਟਿਊਬਲ ਦਾ ਹੀ ਕਨਸੈਪਟ ਹੈ ਟਿਊਬਲ ਦਾ ਹੀ ਕਨਸੈਪਟ ਹੈ ਸਹੀ ਗੱਲ ਹੈ ਬਿਲਕੁਲ ਜੀ ਬਿਲਕੁਲ ਟਿਊਬਲ ਤਾਂ ਆਪਣਾ ਉਹ ਹੈ ਉਹ ਅਸੀਂ ਅਪਗ੍ਰੇਡ ਕਰਕੇ ਇਸ ਵਾਰ ਅਸੀਂ ਫਰੈਸ਼ ਵਾਟਰ
ਸ਼ਾਵਰ ਬਣਾਤਾ ਸ਼ਾਵਰ ਬਣਾ ਤੁਸੀਂ ਸਵਿਮਿੰਗ ਦੇ ਬਾਅਦ ਫਰੈਸ਼ ਵਾਟਰ ਸ਼ਾਵਰ ਲੈ ਕੇ ਤੁਸੀਂ ਚੇਂਜ ਕਰੋ ਠੀਕ ਹੈ ਜੀ ਡਾਲੀ ਜਿੱਦਾਂ ਠੀਕ ਹੈ ਜੀ ਇਹ ਮੌਸਮ ਵੀ ਬਹੁਤ ਵਧੀਆ ਤੁਸੀਂ ਕਰੋ ਇੰਜੋਏ ਵੱਡੇ 4 ਫੁੱਟ ਤੋਂ ਲੈ ਕੇ ਉੱਧਰ ਜਾਂਦਾ ਜਾਂਦਾ ਇਹ 6.5 ਫੁੱਟ ਤੱਕ ਹੋ ਜਾਂਦਾ ਅਤੇ ਪੂਰਾ ਸਾਫ਼ ਅਤੇ ਫਰੈਸ਼ ਪਾਣੀ ਹੈ ਜਿਵੇਂ ਕਿ ਇਹਨਾਂ ਨੇ ਆਪਾਂ ਨੂੰ ਸਰ ਨੇ ਹੁਣੇ ਆਪਾਂ ਨੂੰ ਦੱਸਿਆ ਸਾਰੇ ਇਹਨਾਂ ਨੇ ਡਿਟੇਲ ਦਿੱਤੀ ਫਰੈਸ਼ ਵਾਟਰ ਚੱਲਦਾ ਰਹਿੰਦਾ ਬਾਕੀ ਇੱਧਰ ਇਹਨਾਂ ਦੀ ਆਹ ਇਹਨਾਂ ਨੇ ਆਹ ਨਵਾਂ ਸਿਸਟਮ ਲਾਇਆ ਹੈ ਨਾ ਪਾਣੀ ਨੂੰ ਕਿਵੇਂ ਯੂਜ਼ ਕਰਨਾ ਇਸੇ ਪਾਣੀ ਨੂੰ 2-3 ਤਰੀਕਿਆਂ ਨਾਲ ਯੂਜ਼ ਕਰਨਗੇ ਅਤੇ ਬਾਕੀ ਇੱਧਰ ਇੱਕ ਨਵਾਂ ਪੂਲ ਵੀ ਇਹ ਡਿਜ਼ਾਈਨ ਕਰ ਰਹੇ ਆ ਅਤੇ ਆਹ ਇਹ ਮਲਟੀ ਪੂਲ ਮਤਲਬ ਜੇ ਵੱਡਾ ਪੂਲ ਜਿਵੇਂ ਕੋਈ 100 ਜਾਂ ਕਹਿ ਲਓ ਵੀ 150 ਬੰਦੇ ਨੇ ਜਾਂ ਜਵਾਕਾਂ ਨੇ ਕਿ ਸਕੂਲ ਲਿਆਉਣਾ ਇਹ ਉਦੋਂ ਫਿਲਅਪ ਕਰਦੇ ਆ ਇਹਨੂੰ ਉਦੋਂ ਯੂਜ਼ ਕਰਦੇ ਆ ਇਹ ਤੁਸੀਂ ਆਹ ਦੇਖ ਸਕਦੇ ਹੋ ਵੀ ਇਹ ਵੱਡਾ ਪੂਲ ਇਸ ਤੋਂ ਉੱਧਰ ਸਾਈਡ ਆ ਇੱਥੇ ਹੈਗਾ ਇਹਨਾਂ ਦਾ ਪ੍ਰਾਈਵੇਟ ਪੂਲ ਉਹ ਵੀ ਤੁਹਾਨੂੰ ਮੈਂ ਦਿਖਾਉਣਾ ਜੇ ਤੁਸੀਂ ਫੈਮਿਲੀ ਨਾਲ ਆਉਣਾ ਪ੍ਰਾਈਵੇਟ ਪੂਲ ਯੂਜ਼ ਕਰਨਾ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ ਅਤੇ ਬਾਕੀ ਆਹ ਤਾਂ ਹੁਣ ਤੁਸੀਂ ਦੇਖ ਹੀ ਲੈ ਇਹਦੇ ਚਲਾਉਣੇ ਆਪਾਂ ਥੋੜ੍ਹੇ ਟਾਈਮ ਤੱਕ ਛਾਲ ਆ ਬਾਕੀ ਇੱਕ ਵਾਰੀ ਬ੍ਰੇਕਫਾਸਟ ਕਰ ਲਈਏ ਥੋੜ੍ਹਾ ਜਿਹਾ ਟਾਈਮ ਕੱਢਿਆ ਕਰੋ ਆਪਦੇ ਲਈ ਵੀ ਟਾਈਮ ਕੱਢਿਆ ਕਰੋ ਜ਼ਰੂਰੀ ਨਹੀਂ ਹੁੰਦਾ ਵੀ ਸਾਰਾ ਦਿਨ ਬਸ ਐਂ ਨਾਲੋਂ ਵੀ ਘਰ ਹੀ ਪਏ ਰਹਿਣਾ ਹੈ ਨਾ ਥੋੜ੍ਹਾ ਜਿਹਾ ਕੰਫਰਟ ਜ਼ੋਨ 'ਚ ਬਾਹਰ ਆਇਆ ਕਰੋ ਮਾੜੇ ਮੋਟੀਆਂ ਚੀਜ਼ਾਂ ਦੇਖਿਆ ਕਰੋ ਨਾਲੇ ਇੱਕ ਚੀਜ਼ ਹੋਰ ਹੈ ਜੇ ਮਤਲਬ ਇੱਕ ਜਗ੍ਹਾ 'ਤੇ ਤੁਸੀਂ ਆ ਗਏ ਜੇ ਦੁਬਾਰਾ ਵੀ ਉੱਥੇ ਆਉਣਾ ਤਾਂ ਵੀ ਕੋਈ ਹਰਜ ਨਹੀਂ ਹੁੰਦਾ ਐਤਕੀ ਆਏ ਤੁਹਾਨੂੰ ਕੁਛ ਚੀਜ਼ਾਂ ਕਿੰਨੀਆਂ ਦੇਖੋ ਨਵੀਆਂ ਦੇਖਣ ਨੂੰ ਮਿਲੀਆਂ ਪਿਛਲੇ ਸਾਲ ਆਏ ਸੀ ਆਪਾਂ ਉਦੋਂ ਬਾਅਦ ਹੁਣ ਆਏ ਹਾਂ ਤਾਂ ਆਇਆ ਕਰੋ ਯਾਰ ਚਲੋ ਇੱਥੇ ਨਹੀਂ ਆਉਣਾ ਕਿਸੇ ਪਾਸੇ ਜਾਇਆ ਕਰੋ ਮੈਂ ਹਰ ਵੀਡੀਓ 'ਚ ਕਹਿੰਦਾ ਹੁੰਦਾ ਘਰੋਂ ਨਿਕਲਿਆ ਕਰੋ ਕਿ ਇੱਕ ਐਂ ਲਾ ਲਓ ਵੀ ਅੱਜ ਦੇ ਟਾਈਮ 'ਚ 60-70 ਸਾਲ ਵੱਧ ਤੋਂ ਵੱਧ 80 ਸਾਲ ਉਮਰ ਹੈ ਅਤੇ ਪਹਿਲੇ 20 ਸਾਲ ਤੁਹਾਡੇ ਪੜ੍ਹਾਈ 'ਚ ਨਿਕਲ ਜਾਂਦੇ ਆ ਅਤੇ ਫਿਰ ਐਂ ਲਾ ਲਓ ਵੀ ਤੁਹਾਡੇ ਕੋਲ 10 ਤੋਂ ਲੈ ਕੇ 20 ਸਾਲ ਹੁੰਦੇ ਆ ਵੀ ਜਿਹੜਾ ਤੁਸੀਂ ਮਾੜਾ ਮੋਟਾ ਇੱਧਰ ਉੱਧਰ ਜਾ ਸਕਦੇ ਹੋ ਫਿਰ ਜਿਸ ਹਿਸਾਬ ਨਾਲ ਆਪਣੀ ਡਾਈਟ ਆ ਅੱਜ ਕੱਲ੍ਹ ਆਪਾਂ ਖੁਰਾਕਾਂ ਖਾਂਦੇ ਹਾਂ ਫਿਰ ਤਾਂ ਛੱਡ ਕਹਿ ਦਿੰਦੇ ਆ ਹੁਣ ਤੂੰ ਘਰੇ ਪਿਆ ਰਹਿ ਹੁਣ ਤੂੰ ਟਰਾਈ ਨਾ ਕਰ ਕਿਤੇ ਜਾਣ ਦੀ ਹੁਣ ਤੂੰ ਚਾਹੇ ਜਾਂਦਾ ਫਿਰ ਫਿਰ ਤੂੰ ਉੱਠ ਜਾਏਗਾ ਦੁਨੀਆਂ 'ਚੋਂ 40 ਕਰਨ ਦਿੱਤੀ ਆਪਣੀ ਸੌਸ ਤੇ ਔਰਗੈਨਿਕ ਸੌਸ ਹੈ ਕੈਰਟ ਸੌਸ ਅੱਛਾ ਕੈਰਟ ਸੌਸ ਹੈ ਇਹ ਨਾਲ ਦਹੀਂ ਹੋ ਗਈ ਤੇ ਨਾਲ ਇਹਨਾਂ ਦੀ ਸਪੈਸ਼ਲ ਚਟਨੀ ਬਹੁਤ ਸਵਾਦ ਚਟਨੀ ਹੈ ਬਾਕੀ ਇਹਨੇ ਖਾ ਲਿਆ ਕਿਵੇਂ ਆ ਪਰੌਂਠਾ ਹੈ ਅੱਛਾ ਟਰਾਈ ਕਰਨਾ ਅਤੇ ਆਹ ਕੁਛ ਆਪਣੀ ਸਿਟਿੰਗ ਹੈ ਇੱਥੇ ਅਤੇ ਹੁਣ ਆਪਾਂ ਇੱਕ ਵਾਰੀ ਖਾ ਲਈਏ ਅਤੇ ਤੁਹਾਨੂੰ ਫਿਰ ਮਿਲਦੇ ਹਾਂ ਆਪਾਂ ਖਾਣ ਤੋਂ ਬਾਅਦ ਭਾਈ ਢਿੱਡ ਭਰ ਗਿਆ ਬੁਰਾ ਹਾਲ ਹੋ ਗਿਆ ਸੈਂਸਰ ਪਰੌਂਠੇ ਬਾਰੇ ਸਵਾਦ ਸੀ ਇੱਕ ਐਕਸਟਰਾ ਖਾ ਕੇ ਅਤੇ ਆਹ ਤਾਂ ਹਲੇ ਬੈਠੇ ਹੀ ਹੈ ਹਾਂ ਬਾਈ ਕੀ ਰਿਵਿਊ ਆ ਲਓ ਬਈ ਆਹ ਵੀ ਉੱਠ ਖੜਿਆ ਮੈਂ ਵੀ ਉੱਠ ਖੜਿਆ ਅਤੇ ਆਹ ਨਹੀਂ ਉੱਠਿਆ ਇਹ ਕਹਿੰਦਾ ਮੈਂ ਨਹੀਂ ਛੱਡਦਾ ਇਹ ਕਹਿੰਦਾ ਮੈਨੂੰ ਗੱਡੀ 'ਚ ਰੱਖ ਲਓ ਚੱਕ ਕੇ ਜੈਨੀ ਫਰਮ ਦੇ ਸਾਰੇ ਆਲੂ ਅਤੇ ਲੱਸੀ ਲੁੱਸੀ ਮੈਂ ਹੀ ਮੰਗਾਊਂਗਾ ਉੱਠ ਖੜਿਆ ਮੈਂ ਲੱਗਦਾ ਯਾਰ ਪਿਛਲੀ ਵਾਰ ਨੂੰ ਐਤਕੀ ਆਨੰਦ ਜਿਹਾ ਆ ਗਿਆ ਹੈ ਨਾ ਅੱਧਾ ਪਰੌਂਠਾ ਜੇਬ 'ਚ ਵੀ ਪਾਈ ਕਰਦਾ ਅਤੇ ਇੱਕ ਸਿਟਿੰਗ ਇੱਧਰ ਵੀ ਹੈਗੀ ਹੈ ਜੇ ਥੱਲੇ ਬਹਿ ਕੇ ਤੁਸੀਂ ਕਰਨਾ ਹੈ ਨਾ ਬ੍ਰੇਕਫਾਸਟ ਜਿਵੇਂ ਪਿਛਲੇ ਵਾਰ ਕੀਤਾ ਸੀ ਆਪਾਂ ਐਂ ਤੁਸੀਂ ਬਹਿ ਕੇ ਵੀ ਕਰ ਸਕਦੇ ਹੋ ਬਹੁਤ ਵਧੀਆ ਸਿਟਿੰਗ ਲੱਗੀ ਹੋਈ ਹੈ ₹150 ਇਸ ਸਕੂਲ ਦੇ ਆ 150 ਰੁਪਇਆ ਇਸ ਸਕੂਲ ਦਾ ਘੰਟਾ 1.5 ਘੰਟਾ 2 ਘੰਟੇ ਜਿੰਨਾ ਤੁਹਾਡਾ ਲੱਗਦਾ ਹੈ ਨਾ ਜੇ ਇੱਥੇ ਕਰਾਊਡ ਜ਼ਿਆਦਾ ਹੈ ਫਿਰ ਘੰਟੇ ਦੇ ਹਿਸਾਬ ਨਾਲ ਜਿਵੇਂ ਹੁਣ ਖਾਲੀ ਪਿਆ ਹੈ ਨਾ ਕੋਈ ਹੈ ਨਹੀਂ ਗਾ ਖਾਸ ਕਰਕੇ ਕਿਉਂਕਿ ਇਹਨਾਂ ਨੇ ਪੂਲ ਹਲੇ ਹਫ਼ਤਾ ਕੀ ਹੋਇਆ ਇਹਨੂੰ ਸ਼ੁਰੂ ਕੀਤੇ ਅਤੇ ਤਾਂ ਕਰਕੇ ਹਲੇ ਕੋਈ ਇੰਨਾ ਆਉਣਾ ਸ਼ੁਰੂ ਨਹੀਂ ਹੋਇਆ ਜਦੋਂ ਇਕੱਠ ਜ਼ਿਆਦਾ ਹੁੰਦਾ ਫਿਰ 1 ਘੰਟੇ ਤੋਂ ਲੈ ਕੇ 1.5 ਘੰਟਾ 150 ਰੁਪਇਆ ਇੱਕ ਜਣੇ ਦਾ ਅਤੇ ਬ੍ਰੇਕਫਾਸਟ 150 ਰੁਪਇਆ 2 ਪਰੌਂਠੇ ਲੱਸੀ ਮੱਖਣ ਚਟਨੀ ਸੌਸ ਜੋ ਮਰਜ਼ੀ ਤੁਸੀਂ ਨਾਲ ਫਿਲ ਕਰਾ ਸਕਦੇ ਹੋ ਉਹ ਉਹਦਾ ਪ੍ਰਾਈਜ਼ ਆ ਬਾਕੀ ਇਸ ਤੋਂ ਇਲਾਵਾ ਕੁਛ ਵੀ ਖਾ ਸਕਦੇ ਹੋ ਬਰਗਰ ਪੀਜ਼ਾ ਸੈਂਡਵਿਚ ਕੌਫੀ ਚਾਹ ਉਹ ਤੁਹਾਡੀ ਇੱਛਾ ਉਹ ਅਲੱਗ ਤੋਂ ਤੁਹਾਨੂੰ ਔਡਰ ਕਰਨਾ ਪਊਗਾ ਠੀਕ ਆ ਅਤੇ ਰਹੀ ਗੱਲ ਹੋਰ ਕੀ ਕੁਛ ਹੈ ਇੱਥੇ
ਹੋਰ ਤੁਸੀਂ ਇੱਕ ਸਟੇਅ ਕਰ ਸਕਦੇ ਹੋ, ਇੱਥੇ ਸਟੇਅ ਵੀ ਕਰ ਸਕਦੇ ਹੋ, ਫੈਮਿਲੀ ਨਾਲ ਪਾਰਟੀ ਕਰਨੀ ਹੈ ਪਾਰਟੀ ਕਰ ਸਕਦੇ ਹੋ, ਜੇ ਤੁਹਾਡੇ ਕੋਲ ਜ਼ਿਆਦਾ ਹੈ ਕੋਈ ਬੱਚੇ ਵਗੈਰਾ ਜਿਹਨਾਂ ਦੇ ਸਕੂਲ ਵਗੈਰਾ ਉਹ ਆ ਵੱਡਾ ਪੂਲ ਹੈਗਾ, ਤੁਸੀਂ ਇੱਥੇ ਲੈ ਕੇ ਆ ਸਕਦੇ ਹੋ ਉਹਨਾਂ ਨੂੰ, ਅਤੇ ਉਹ ਵੀ ਫੈਸਿਲਿਟੀ ਹੈਗੀ ਆ ਮਲਟੀਪਲ ਪੂਲ ਦੀ। ਬਾਕੀ ਆ ਸਪੀਕਰ ਲੱਗਿਆ, ਮਿਊਜ਼ਿਕ ਵਗੈਰਾ ਵੀ ਤੁਸੀਂ ਚਲਾ ਸਕਦੇ ਹੋ, ਉਹ ਵੀ ਵਧੀਆ ਚੀਜ਼ ਹੈ। ਅਤੇ ਬਾਕੀ ਪੂਲ ਇੱਕ ਵਾਰੀ ਫਿਰ ਦੱਸ ਦਿੰਦਾ, 4.5 ਫੁੱਟ ਤੋਂ ਲੈ ਕੇ 6 ਫੁੱਟ ਤੱਕ ਪੂਲ ਹੈ ਇੱਧਰੋਂ ਜਿਹੜਾ ਇੱਧਰ ਨੂੰ ਜਾਂਦਾ, ਠੀਕ ਹੈ। ਇਹ ਕੁਛ ਇਨਫੋਰਮੇਸ਼ਨ। ਅਤੇ ਬਠਿੰਡੇ ਤੋਂ 80 ਕਿਲੋਮੀਟਰ ਪੈਂਦਾ ਇਹ ਜੈਨੀ ਫਾਰਮ। ਗੂਗਲ ਮੈਪ 'ਤੇ ਤੁਸੀਂ ਲੋਕੇਸ਼ਨ ਪਾ ਸਕਦੇ ਹੋ, ਅਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਕੇ ਜਾਓ। ਬਾਕੀ ਔਰਗੈਨਿਕ ਸਾਰੇ ਇਹਨਾਂ ਦੇ ਪ੍ਰੋਡਕਟ ਮਿਲਦੇ ਆ। ਹੁਣ ਚੱਲ ਪਏ ਅਸੀਂ ਵਾਪਸ, ਬਹੁਤ ਵਧੀਆ ਟਾਈਮ ਸਪੈਂਡ ਹੋਇਆ, ਪੂਰਾ ਇੰਜੋਏ ਕਰਕੇ, ਵਧੀਆ ਖਾ ਪੀ ਕੇ, ਪਾਣੀ 'ਚ ਛਾਲਾਂ ਛੂਲਾਂ ਮਾਰ ਕੇ, ਅਤੇ ਮੁੱਛੂ ਦਾ ਡਰ ਨੂੰ ਬਾਹਰ ਕੱਢ ਕੇ। ਆਪਦਾ ਵੀ ਨਾਲ ਹੈ, ਆਪਦਾ ਤਾਂ ਮੈਂ ਤਾਂ ਡਰਦਾ ਹੀ ਨਹੀਂ। ਅਤੇ ਹੁਣ ਚੱਲ ਪਏ ਆਪਾਂ ਘਰ ਨੂੰ, ਅਤੇ 80 ਕਿਲੋਮੀਟਰ ਹੈ। ਲਓ ਬਈ, ਸ਼ਾਮ ਦੇ 4 ਵਜੇ ਹੁਣ ਆਪਾਂ ਹੋਏ ਰੈਡੀ, ਅਤੇ ਹੁਣ ਜਾ ਰਹੇ ਹਾਂ ਆਪਾਂ ਇਹਨੂੰ ਇਹਦੇ ਨਾਨਕੇ ਛੱਡਣ। ਕਿੱਥੇ ਜਾਣਾ ਓਏ, ਨਾਨਕੇ ਜਾਣਾ ਹੈ, ਕਿੱਥੇ ਜਾਣਾ, ਕਿੱਥੇ ਦੱਸ ਦੇ। ਸ਼ੇਕ ਨਿਕਲ ਜਾਂਦਾ, ਇੱਕ ਨੀਂਦ ਇੰਨੀ ਆ ਜਾਂਦੀ ਹੈ ਕਰਕੇ, ਸਕੂਲ 'ਚ ਛਾਲਾਂ ਛੂਲਾਂ ਮਾਰ ਕੇ ਨੀਂਦ ਬਹੁਤ ਆਈ ਜਾਂਦੀ ਸੀ। ਚਲੋ ਹੁਣ ਜਲਦੀ ਜਲਦੀ ਚੱਲਦੇ ਹਾਂ, ਅਤੇ ਸੁਖਬੀਰ ਨੂੰ ਛੱਡ ਕੇ ਆ ਕੇ ਅੱਜ ਆਪਾਂ ਹੋਣ ਸਾਰ ਸਾਰ ਆ ਵੀ ਧੁੱਪੇ ਮੱਚ ਗਈ ਇੱਦਾਂ ਖੜੀ ਖੜੀ। ਹਾਂ ਓਏ, ਜਾਣਾ ਤੂੰ ਨਾਲ, ਆ ਜਾ ਲੈ ਚੱਲਦਾ, ਆ ਜਾ। ਕਿੱਥੇ ਕਿੱਥੇ ਜਾਣਾ ਤੂੰ ਹੈ? ਅੱਛਾ ਰਮਾਣੇ, ਅਤੇ ਸੁਖਦੀਪ ਨੂੰ ਛੱਡਿਆ ਅਤੇ ਇਹਨੂੰ ਭੇਜ ਦਿਆ ਅਤੇ ਨਾਨਕੇ। ਓਏ ਕਰਕੇ ਹੁਣ ਤੰਗ ਬਾਬਾ ਸਾਰਾ ਉਹਨੇ ਸਾਰਿਆਂ ਨੂੰ, ਠੀਕ ਹੈ, ਕਿਸੇ ਨੂੰ ਸੌਣ ਨਹੀਂ ਦੇਣਾ। ਅਤੇ ਅੱਜ ਆ ਰਹੇ ਆਪਣੇ ਗਲੀ 'ਚ ਲੱਖਾ ਸਧਾਣਾ, ਆਹ ਮੋੜ 'ਤੇ ਇੱਥੇ ਕੋਈ ਪ੍ਰੋਗਰਾਮ ਹੈ, ਦੇ ਕੇ ਜਾਊਗਾ 2-4 ਭਾਸ਼ਣ, ਆਹ ਲੱਗੀ ਜਾਂਦਾ ਟੈਂਟ ਟੁੰਟ ਤੁਹਾਡੇ ਸਾਹਮਣੇ ਹੀ ਹੈ। ਅਤੇ ਬਸ ਐਂ ਆ ਵੀ 1 ਜੂਨ ਨੂੰ ਇਲੈਕਸ਼ਨ ਹੈ, ਫਿਰ 1 ਜੂਨ ਤੱਕ ਸਾਰੇ ਇਹ ਕੁੱਤੇ ਵਾਂਗੂ ਘੁੰਮਦੇ ਫਿਰਦੇ ਆ, ਅਤੇ ਉਦੋਂ ਬਾਅਦ ਬਸ ਫਿਰ ਰਾਜੇ ਬਣ ਕੇ ਬਹਿ ਜਾਣਗੇ ਆਪਦੇ ਘਰੇ। ਕਿੱਥੇ ਕੀ ਹੁੰਦਾ ਕੀ ਨਹੀਂ ਹੁੰਦਾ ਇਹਨਾਂ ਦਾ ਕੋਈ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਹੈ, ਸੁਸਰੀ ਬਣ ਗਏ ਜਾਣਗੇ ਸੁਸਰੀ। ਉਦੋਂ ਬਾਅਦ ਜਿੰਨਾ ਟਾਈਮ ਅਗਲੀਆਂ ਇਲੈਕਸ਼ਨ ਨਹੀਂ ਆਉਂਦੀਆਂ ਸਾਰੇ ਗਾਇਬ, ਕਿਸੇ ਨੇ ਕੁਛ ਨਹੀਂ ਕਰਨਾ, ਠੀਕ ਨਹੀਂ।